हाँ जी सारे नु सत श्री अकाल, की हाल है दोस्तों। उम्मीद कर दें कि तुसी सारे ठीक ठाक होवोगे। थंबनेल नु देख के तुहानू पता चल ही गया होगा जिहड़ा अपना अज दा टॉपिक है वह है कि आपां अपनी वीडियो लई थंबनेल किवें बना सकते हैं। बहुत सारे यूट्यूबर दे जदों मैं वीडियो जाके देखदा तां वीडियो उन्होंने बहुत ही वधिया बनाई हुंदी है, बट थंबनेल है जिहड़ा उसनू देख के क्लिक करन नू दिल ही नहीं करदा। तां वीवर कोई भी है जिहड़ा थंबनेल नू देख के ही छड़ दिंदा है कि वीडियो वधिया नहीं होवेगी। तो इसलिए जिहड़ा अपना थंबनेल है वो बहुत ही अट्रैक्टिव होना चाहिए जिन्हों देखते सारी वीवर थंबनेल दे उपर क्लिक करे। तो सो अज मैं सिखाऊंगा तुसी किसी भी ऐप से बना रहे हो चाहे थंबनेल नू उस ऐप दे विच बिल्कुल आसानी ना बना सकोगे, सिर्फ बनाउण दा तरीका आना चाहिए तुहानू। तो वह तरीका अज मैं तुहानू वधिया तरीके नाल समझाऊंगा। तो सो जुड़े रहो वीडियो दे नाल अंत तक, तो सिखाउणे आ तुहानू थंबनेल बनाउणा। इहदे लई तुहानू दो ऐप्स की लोड़ पऊगी, एक है बैकग्राउंड इरेजर तो दूसरा है जी बैकग्राउंड चेंजर। ये मैं तुहानू अगे वीडियो दे विच दसूंगा कि इन्हां दे इंटरफेस है जिहड़े वो तुहानू किस तरह के दिखाई देणगे, तो किवें तुसी इन्हां नू डाउनलोड करोगे। जिहड़ा बैकग्राउंड इरेजर है ये तुहानू प्ले स्टोर के उपरों ही आसानी नाल मिल जूगा। इहदा इंटरफेस मैं तुहानू अगे वीडियो दे विच दिखा दूंगा किस तरह का होगा। तो जिहड़ा बैकग्राउंड चेंजर है उहदे ते मैं पूरी वीडियो बनाई हुई है कि वीडियो का बैकग्राउंड तुसी किवें चेंज कर सकते हो। वो वीडियो तुहानू इस वीडियो के लास्ट के एंड स्क्रीन पर मिल जूगी, वो वीडियो देख के तुसी वो ऐप उस तरीके नाल डाउनलोड कर लेनी है। तो हाँ जी जदों ये दोनों ऐप्स तुसी डाउनलोड कर लोगे तो उस तो बाद तुहानू जिहड़ा मटीरियल चाहिए होगा अपनी रेसिपी की पिक है जां फिर एक कुकिंग चैनल वास्ते आपां जिहड़ा अज थंबनेल बना रहे हैं उहदे च एक कुकिंग गर्ल जिहनू आपां शैफ भी कह दिंदे आ जां फिर कुकिंग बॉय शैफ, तो उहदी पिक डाउनलोड कर लेनी है। तो आपकी जिहड़ी रेसिपी है उहदियां पिक डाउनलोड तुसी कर लेनी है, चाहे तुसी पिक्साबे तो कर लो, गूगल तो कर लो, कितों भी कर लो, तुसी उहदियां पिक जिहड़ियां डाउनलोड कर लेनियां। तो उस तो बाद उन्हां नूं किस तरह उन्हां दे PNG बनाउणे आ, किस तरह वो सैट होणगीआं बैकग्राउंड दे उपर, तो वो मैं सारा प्रोसैस तुहानूं मोबाइल की स्क्रीन पर समझाऊंगा। तो चलो लैके चलदा तुहानूं अपने मोबाइल की स्क्रीन पर। हाँ जी आ चुके हैं जी आपां मोबाइल की स्क्रीन पर। हुण आपां जावांगे बैकग्राउंड चेंजर ऐप दे विच। ये बारे हुण मैं ज़्यादा नहीं दसांगा, ये उपर मैं फुल वीडियो बनाई हुई है तो तुसी उस नूं देख सकते हो। तो सब तो पहला आपां इत्थे अपना जिहड़ा बैकग्राउंड है वो सिलेक्ट कर लेना है जी। हाँ जी उस तो बाद आपां बैकग्राउंड की जिहड़ी ड्यूरेशन है वो 10-20 सैकेंड तक लंबी कर लेनी है जी। जी उस तो बाद आपां नीचे कुछ ऑप्शन ने उहदे विच ऐड ओवरले दा ऑप्शन है वो ते टच करके पिक सिलेक्ट करांगे जिहड़ी आपां अपने थंबनेल दे उपर लगाउणी आ। मैं एक कुकिंग गर्ल दी पिक है जिहड़ी वो डाउनलोड कीती हुई है, इत्थे तुसी अपनी पिक भी लगा सकते हो। हाँ जी पिक अपनी सिलेक्ट हो चुकी है जी, इहनू आपां एक साइड दे उपर वधिया तरीके नाल लगा लांगे। और नीचे कुछ ऑप्शन दित्ते ने, इहदे विच ऑप्शन है जी बैकग्राउंड रिमूव, बैकग्राउंड रिमूव कर देंगे जी गर्लिस दा जी। उस तो बाद आपां इहनू एक्सपोर्ट कर देंगे तो वीडियो अपनी सेव होके ये गैलरी दे विच चली जाऊगी। तो इत्थों आपां वापस चलते हैं दूसरी ऐप दे विच। हाँ जी दूसरी ऐप बैकग्राउंड इरेजर, ये ऐप तुसी प्ले स्टोर के उपरों डाउनलोड करनी है जी। तो स्पैलिंग देख लो मैं तुहानू लिख के दिखा दिना, बैकग्राउंड इरेजर। हाँ जी ये लिख के तुसी सर्च कर देना तो इस तरह का इंटरफेस आ जाऊगा जी, तुसी डाउनलोड कर लेनी है। मेरे को डाउनलोड है तो मेरा सीधा ओपन हो करन दा ऑप्शन आ रहा, तो मैं इनू सीधा ओपन कर दिना, इतों तुसी डाउनलोड कर लियो। हाँ जी ऐप ओपन हो चुकी है जी, इस तरह का इंटरफेस आ जाऊगा जी। लोड ए फोटो लिखा हुआ जी, मैं निशानी लगा के दिखा देना, ये उपर आप टच कर देंगे जी। हाँ जी उस तो बाद इस तरह करके जिहड़ा अपना इंटरफेस है गैलरी का वो ओपन हो जूगा, इतने अपनी सारी गैलरी ओपन हो जूगी। तो आप पिक सिलेक्ट कर लेनी है जो भी तुहाडी रेसिपी की पिक तुसी डाउनलोड की है जी। मैं सैंडविच की जिहड़ी पिक है डाउनलोड की है, तो इस नूं तुसी चारे पासे थोड़ा थोड़ा क्रॉप कर लेना। तो हाँ जी क्रॉप करन तो बाद उपर डन का ऑप्शन दिता हुआ, मैं निशानी लगा के दिखा देना तुहानू। हाँ जी जिथे डन लिखा हुआ मैं निशानी लगा दी है, वो उपर तुसी टच कर देना तो अगला इंटरफेस खुल जूगा। हाँ जी अगला इंटरफेस अपना इस तरह का खुल जूगा, नीचे कुछ ऑप्शन दिते हुए ने। तो सब तो पहला ऑप्शन है जिते स्टार जहा बनया हुआ आटो लिखा हुआ, उत्ते तुसी सिलेक्ट कर देना, टच कर लेना, तो इस तरह का इंटरफेस आ जूगा जी। गोल सर्कल जहा बनया हुआ जिहड़ा तुसी इस नूं उंगली नाल पकड़ के नीचे वाइट ग्राउंड ते लिया के छड़ देना,
ਤਾਂ ਇਹਦਾ ਸਾਰਾ ਜਿਹੜਾ ਬੈਕਗਰਾਉਂਡ ਆ ਇਹ ਰਿਮੂਵ ਹੋ ਜੂਗਾ ਅਤੇ ਇਹਦਾ ਇਹ ਜਿਹੜਾ ਪੀ ਐੱਨ ਜੀ ਰਹਿ ਜੂਗਾ। ਉੱਪਰ ਫਿਰ ਡਨ ਦਾ ਆਪਸ਼ਨ ਜਾਂ ਸੇਵ ਦਾ ਆਪਸ਼ਨ ਆ ਗਿਆ ਤਾਂ ਉਹਦੇ 'ਤੇ ਤੁਸੀਂ ਟੱਚ ਕਰ ਦੇਣਾ ਤਾਂ ਇਹ ਅਗਲਾ ਇੰਟਰਫੇਸ ਇਸ ਤਰ੍ਹਾਂ ਦਾ ਆਜੂਗਾ। ਉੱਪਰ ਸੇਵ ਦਾ ਆਪਸ਼ਨ ਆ ਰਿਹਾ ਜੀ, ਮੈਂ ਨਿਸ਼ਾਨੀ ਲਗਾ ਕੇ ਦਿਖਾ ਰਿਹਾ। ਉੱਪਰ ਸੇਵ 'ਤੇ ਫਿਰ ਤੁਸੀਂ ਟੱਚ ਕਰ ਦੇਣਾ ਇੱਕ ਵਾਰੀ, ਜਿਹੜਾ ਪੀ ਐੱਨ ਜੀ ਪਿੱਕ ਆਪਣੇ ਸੈਂਡਵਿਚ ਦੀ ਉਹ ਸੇਵ ਹੋ ਚੁੱਕੀ ਆਪਣੀ ਗੈਲਰੀ 'ਚ ਅਤੇ ਉੱਪਰ ਫਿਨਿਸ਼ ਦਾ ਆਪਸ਼ਨ ਆ ਰਿਹਾ, ਆਪਾਂ ਫਿਨਿਸ਼ ਕਰ ਦਾਂਗੇ ਇੱਥੋਂ ਇਸ ਨੂੰ। ਪਿੱਕ ਆਪਣੀ ਰੈਡੀ ਹੈ ਜੀ। ਹਾਂਜੀ, ਹੁਣ ਤੁਸੀਂ ਜਿਹੜੀ ਵੀ ਐਪ ਦੇ ਵਿੱਚ ਆਪਣਾ ਥੰਬਨੇਲ ਬਣਾਉਂਦੇ ਹੋ ਉਸੇ ਚਲੇ ਜਾਣਾ। ਮੈਂ ਕਾਈਨ ਮਾਸਟਰ 'ਚੋਂ ਬਣਾਉਣਾ ਤਾਂ ਮੈਂ ਕਾਈਨ ਮਾਸਟਰ 'ਤੇ ਜਾ ਰਿਹਾ, ਲੇਕਿਨ ਸਾਰੀਆਂ 'ਚ ਪ੍ਰੋਸੈਸ ਜਿਹੜਾ ਸੇਮ ਹੀ ਹੋਊਗਾ। ਤਾਂ ਤੁਸੀਂ ਇਸ ਤਰ੍ਹਾਂ ਆਪਦੀ ਐਪ ਦੇ ਵਿੱਚ ਚਲੇ ਜਾਓਗੇ। ਮੈਂ ਕਾਈਨ ਮਾਸਟਰ ਦੇ ਵਿੱਚ ਆ ਚੁੱਕਿਆ ਜੀ। ਕਾਈਨ ਮਾਸਟਰ ਓਪਨ ਹੋਣ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆ ਗਿਆ ਜੀ। ਉੱਪਰ ਮੀਡੀਆ ਦਾ ਆਪਸ਼ਨ ਆ ਰਿਹਾ ਜੀ, ਮੈਂ ਨਿਸ਼ਾਨੀ ਲਗਾ ਦਿੱਤੀ, ਉਹਦੇ 'ਤੇ ਆਪਾਂ ਟੱਚ ਕਰਾਂਗੇ। ਹਾਂਜੀ, ਆਪਣੀ ਗੈਲਰੀ ਓਪਨ ਹੋ ਗਈ। ਜਿਹੜੀ ਵੀਡੀਓ ਆਪਾਂ ਬਣਾਈ ਸੀਗੀ ਬੈਕਗਰਾਉਂਡ ਵਾਲੀ, ਉਹ ਵੀਡੀਓ ਤੁਸੀਂ ਸਿਲੈਕਟ ਕਰ ਲੈਣੀ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ। ਲੇਅਰ ਦਾ ਆਪਸ਼ਨ ਆ ਗਿਆ ਜਿੱਥੇ ਮੈਂ ਨਿਸ਼ਾਨੀ ਲਗਾ ਦਿੱਤੀ, ਇਸ ਲੇਅਰ ਦੇ ਉੱਪਰ ਤੁਸੀਂ ਟੱਚ ਕਰੋਗੇ ਤਾਂ ਕੁਛ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ ਜਾਏਗਾ। ਉੱਪਰ ਗੈਲਰੀ ਦਾ ਆਪਸ਼ਨ ਹੈ ਜੀ, ਮੈਂ ਨਿਸ਼ਾਨੀ ਲਗਾ ਕੇ ਦਿਖਾ ਦਿੱਤੀ। ਤੁਸੀਂ ਗੈਲਰੀ 'ਤੇ ਟੱਚ ਕਰੋਗੇ ਤਾਂ ਸਾਰੀ ਗੈਲਰੀ ਜਿਹੜੀ ਦੁਬਾਰਾ ਓਪਨ ਹੋ ਜੂਗੀ ਜੀ। ਜਿਹੜੇ ਆਪਾਂ ਪੀ ਐੱਨ ਜੀ ਬਣਾਏ ਸੀ ਇਰੇਜ਼ਰ ਦੇ ਵਿੱਚ, ਉਹ ਪਿੱਕ ਆਪਾਂ ਨੂੰ ਦਿਖਾਈ ਦੇ ਰਹੀ ਹੈ। ਆਪਾਂ ਇਰੇਜ਼ਰ 'ਤੇ ਟੱਚ ਕਰਕੇ ਉਹਦੇ ਵਿੱਚ ਜਿੰਨੀਆਂ ਵੀ ਪਿੱਕਸ ਨੇ ਆਪਣੀਆਂ ਉਹ ਆ ਜਾਣਗੀਆਂ, ਤਾਂ ਆਪਾਂ ਉਹ ਪਿੱਕ ਸਿਲੈਕਟ ਕਰ ਲਾਂਗੇ ਜਿਹੜੀ ਆਪਾਂ ਪੀ ਐੱਨ ਜੀ ਬਣਾਈ ਹੈ, ਜੋ ਵੀ ਤੁਹਾਡੀ ਰੈਸੀਪੀ ਹੈ। ਹਾਂਜੀ, ਇਸ ਤਰ੍ਹਾਂ ਤੁਸੀਂ ਜੋ ਵੀ ਪਿੱਕ ਤੁਸੀਂ ਬਣਾਈ ਹੈ ਉਹਨੂੰ ਸੈੱਟ ਕਰਕੇ ਲਗਾ ਲੈਣਾ ਜੀ। ਅਤੇ ਜੇਕਰ ਤੁਸੀਂ ਜ਼ਿਆਦਾ ਪੀ ਐੱਨ ਜੀ ਪਿੱਕ ਬਣਾਈਆਂ ਨੇ ਤਾਂ ਤੁਸੀਂ ਉਹਨਾਂ ਨੂੰ ਸਾਰੀਆਂ ਨੂੰ ਇੱਕ ਤਰ੍ਹਾਂ ਸੈੱਟ ਕਰਕੇ ਲਗਾ ਸਕਦੇ ਹੋ। ਮੈਂ 3 ਪੀ ਐੱਨ ਜੀ ਪਿੱਕ ਬਣਾਈਆਂ ਸੀ ਤਾਂ 3 ਤੁਹਾਨੂੰ ਇੱਥੇ ਸੈੱਟ ਕਰਕੇ ਦਿਖਾ ਦਿੰਦਾ। 3 ਪਿੱਕ ਨੇ ਮੇਰੇ ਕੋਲ ਤਾਂ ਇਹਨਾਂ ਦੇ ਸਾਈਜ਼ ਹੈ ਜਿਹੜੇ ਉਹ ਛੋਟੇ ਕਰ ਲੈਣੇ ਆ। ਇਸ ਤਰ੍ਹਾਂ ਇਹਨਾਂ ਦੀ ਜ਼ੂਮਿੰਗ ਘਟਾ ਕੇ ਇਹਨਾਂ ਨੂੰ ਸੈੱਟ ਕਰ ਲੈਣਾ। ਮੈਂ 3 ਪਿੱਕ ਬਣਾਈਆਂ ਸੀਗੀਆਂ, ਵੱਖ ਵੱਖ ਡਿਜ਼ਾਈਨ ਦੇ ਵਿੱਚ ਹੈ ਉਹ। ਹਾਂਜੀ, ਤਾਂ ਉਹ ਮੈਂ ਤੁਹਾਨੂੰ 3 ਹੀ ਇਹਦੇ ਉੱਪਰ ਸੈੱਟ ਕਰਕੇ ਦਿਖਾ ਦਿੰਦਾ। ਹਾਂਜੀ, 2 ਸੈੱਟ ਹੋ ਚੁੱਕੀਆਂ ਜੀ ਪਿੱਕ, ਅਤੇ ਮੈਂ ਤੀਸਰੀ ਵੀ ਇਸੇ ਤਰ੍ਹਾਂ ਹੀ ਇਹਦੇ ਉੱਪਰ ਸੈੱਟ ਕਰ ਦਿੰਦਾ ਜੀ। ਪਿੱਕ ਸੈੱਟ ਹੋਣ ਤੋਂ ਬਾਅਦ ਫਿਰ ਆਪਾਂ ਦੁਬਾਰਾ ਲੇਅਰ 'ਤੇ ਜਾਵਾਂਗੇ ਔਰ ਆਪਾਂ ਉਹਦੇ ਉੱਪਰ ਟੈਕਸਟ ਲਿਖਾਂਗੇ। ਪੀ ਲਿਖੀ ਹੋਈ ਹੈ, ਉਹਦੇ ਉੱਪਰ ਮੈਂ ਨਿਸ਼ਾਨੀ ਲਗਾ ਦਿੱਤੀ। ਇੱਥੇ ਆਪਾਂ ਟੱਚ ਕਰਾਂਗੇ ਤਾਂ ਆਪਣਾ ਜਿਹੜਾ ਕੀਬੋਰਡ ਹੈ ਖੁੱਲ੍ਹ ਜੂਗਾ। ਹਾਂਜੀ, ਹੁਣ ਆਪਾਂ ਆਪਣੀ ਰੈਸੀਪੀ ਦੇ ਬਾਰੇ 'ਚ ਲਿਖਾਂਗੇ। ਜਿਵੇਂ ਆਪਾਂ ਮੈਂ ਰੈਸੀਪੀ ਬਣਾ ਰਿਹਾ ਵੀ ਸੈਂਡਵਿਚ ਬਣਾਉਣੇ ਕਾ ਆਸਾਨ ਤਰੀਕਾ। ਹਾਂਜੀ, ਇਸ ਤਰ੍ਹਾਂ ਲਿਖ ਕੇ ਤੁਸੀਂ ਓਕੇ ਕਰ ਦੇਣਾ। ਜੋ ਵੀ ਤੁਹਾਡੀ ਰੈਸੀਪੀ ਆ ਉਹਦੇ ਬਾਰੇ ਲਿਖ ਦੇਣਾ ਤੁਸੀਂ। ਹਾਂਜੀ, ਇਸ ਤਰ੍ਹਾਂ ਇਹਨੂੰ ਵੱਡਾ ਛੋਟਾ ਕਰਕੇ ਤੁਸੀਂ ਸੈੱਟ ਕਰਕੇ ਲਗਾ ਲੈਣਾ। ਤਾਂ ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਸਪੈਲਿੰਗ ਨੇ ਇਹਨਾਂ ਦਾ ਕਲਰ ਚੇਂਜ ਕਰਾਂਗੇ। ਤਾਂ ਇੱਧਰ ਜਿਹੜਾ ਵਾਈਟ ਬਿੰਦੂ ਦਿਖਾਈ ਦੇ ਰਿਹਾ ਇਹਦੇ ਉੱਪਰ ਤੁਸੀਂ ਟੱਚ ਕਰੋਗੇ ਤਾਂ ਕਲਰ ਆ ਜਾਣਗੇ। ਤਾਂ ਜੋ ਵੀ ਕਲਰ ਤੁਹਾਡੇ ਬੈਕਗਰਾਊਂਡ 'ਤੇ ਜੱਸਦਾ ਉਹ ਤੁਸੀਂ ਲਗਾ ਲੈਣਾ ਜੀ। ਮੇਰੇ ਰੈੱਡ ਕਲਰ ਸੂਟ ਕਰਦਾ ਤਾਂ ਮੈਂ ਰੈੱਡ ਕਲਰ ਲਗਾ ਦਿੱਤਾ ਜੀ। ਉਸ ਤੋਂ ਬਾਅਦ ਇਹਨਾਂ ਨੂੰ ਇੱਧਰਲੇ ਆਪਸ਼ਨ ਨੂੰ ਉੱਪਰ ਸਕਰੋਲ ਕਰਾਂਗੇ ਤਾਂ ਨੀਚੇ ਇੱਕ ਸ਼ੈਡੋ ਹੈ, ਜਿਹੜੀ ਸਪੈਲਿੰਗ ਦੀ ਸ਼ੈਡੋ ਦਿਖਾਈ ਦੇ ਰਹੀ ਹੈ ਉਹਨੂੰ ਆਪਾਂ ਆਫ ਕਰ ਦਾਂਗੇ ਤਾਂ ਸਪੈਲਿੰਗ ਜਿਹੜੇ ਸਾਫ਼ ਦਿਖਾਈ ਦੇਣਗੇ, ਸ਼ੈਡੋ ਆਫ ਹੋ ਜੂਗੀ। ਇੱਥੇ ਇੱਕ ਗੱਲ ਧਿਆਨ ਦਿਆ ਕਰੋ ਤੁਸੀਂ ਸਾਰੇ, ਸਪੈਲਿੰਗ ਹੈ ਜਿਹੜੇ ਤੁਹਾਡੇ ਕੀਬੋਰਡ ਵਾਲੇ ਉਹ ਇੰਗਲਿਸ਼ ਦੇ ਹੋਣਗੇ ਔਰ ਜਿਹੜੀ ਸ਼ਬਦਾਵਲੀ ਆ ਉਹ ਹਿੰਦੀ ਵਾਲੀ ਹੋਣੀ ਚਾਹੀਦੀ ਹਮੇਸ਼ਾ। ਤੁਸੀਂ ਆਪਣੀ ਕਿਸੇ ਮਾਤ ਭਾਸ਼ਾ ਦੇ ਵਿੱਚ ਵੀ ਇਸ ਨੂੰ ਲਿਖਣਾ ਚਾਹੁੰਦੇ ਹੋ ਤਾਂ ਨੀਚੇ ਥੋੜ੍ਹਾ ਜਿਹਾ ਉਹਦੇ ਵਿੱਚ ਵੀ ਲਿਖ ਸਕਦੇ ਹਾਂ। ਜਿਵੇਂ ਮੈਂ ਪੰਜਾਬੀ ਹਾਂ ਤਾਂ ਪੰਜਾਬੀ ਦੇ ਵਿੱਚ ਵੀ ਮੈਂ ਥੋੜ੍ਹਾ ਜਿਹਾ ਲਿਖੂੰਗਾ ਕਿ ਸੈਂਡਵਿਚ ਰੈਸੀਪੀ। ਹਾਂਜੀ, ਇਹ ਤੋਂ ਪਤਾ ਲੱਗ ਜਾਣਾ ਜੀ ਕਿਸੇ ਵੀ ਵੀਵਰ ਨੂੰ ਵੀ ਪੰਜਾਬੀ ਜਿਹੜਾ ਪੜ੍ਹ ਸਕਦਾ ਉਹਨੂੰ ਪੰਜਾਬੀ 'ਚ ਪਤਾ ਲੱਗ ਜੂਗਾ, ਜਿਹੜਾ ਹਿੰਦੀ 'ਚ ਹੈ ਉਹਨੂੰ ਹਿੰਦੀ 'ਚ ਪਤਾ ਲੱਗ ਜੂਗਾ। ਹਾਂਜੀ, ਇਹਦੇ ਵੀ ਤੁਸੀਂ ਇਸੇ ਤਰ੍ਹਾਂ ਕਲਰ ਸਿਲੈਕਸ਼ਨ ਕਰ ਲੈਣੀ ਹੈ, ਸ਼ੈਡੋ ਆਫ ਕਰ ਦੇਣੀ ਹੈ, ਕਿਉਂਕਿ ਕਲਰ ਦਾ ਜਿਹੜਾ ਬਹੁਤ ਮਹੱਤਵ ਹੁੰਦਾ ਹੈ। ਤੁਹਾਡੇ ਥੰਬਨੇਲ ਜਿਹੜਾ ਬਣਾਓਗੇ ਉਹਦੇ ਉੱਪਰ ਕਲਰ ਇਸ ਤਰ੍ਹਾਂ ਦਿਖਾਈ ਦੇਣੇ ਚਾਹੀਦੇ ਆ, ਪੂਰੇ ਵੀਵਰ ਨੂੰ ਸਮਝ ਲੱਗੇ ਵੀ ਕੀ ਲਿਖਿਆ। ਇਸ ਤਰ੍ਹਾਂ ਤੁਸੀਂ ਦੋਨੋਂ ਹੀ ਭਾਸ਼ਾ ਦੇ ਵਿੱਚ ਜਿਹੜਾ ਉੱਪਰ ਇਹਦੇ ਤੁਸੀਂ ਲਿਖ ਦੇਣਾ। ਤਾਂ ਉਸ ਤੋਂ ਬਾਅਦ ਇਹ ਆਪਣਾ ਹੁਣ ਥੰਬਨੇਲ ਰੈਡੀ ਹੈ। ਮੈਂ ਨਿਸ਼ਾਨੀ ਲਗਾ ਕੇ ਦਿਖਾ ਦਿੰਦਾ, ਕੈਪਚਰ ਦਾ ਆਪਸ਼ਨ ਹੈ ਜੀ ਸਾਈਡ 'ਤੇ, ਇੱਕ ਚੌਰਸ ਜਿਹਾ ਬਣਿਆ ਹੋਇਆ। ਇਹਦੇ ਉੱਪਰ ਤੁਸੀਂ ਟੱਚ ਕਰੋਗੇ ਤਾਂ ਕੁਛ ਇਸ ਤਰ੍ਹਾਂ ਦਾ ਇੰਟਰਫੇਸ ਖੁੱਲ੍ਹ ਜਾਏਗਾ। ਉੱਪਰ ਪਹਿਲਾ ਹੀ ਆਪਸ਼ਨ ਹੈ ਜੀ ਕੈਪਚਰ ਐਂਡ ਸੇਵ, ਤਾਂ ਇਹ 'ਤੇ ਟੱਚ ਕਰੋਗੇ ਤਾਂ ਜਿਹੜੀ ਇਹ ਥੰਬਨੇਲ ਦੀ ਪਿੱਕ ਬਣੀ ਹੋਈ ਹੈ ਕੈਪਚਰ ਹੋ ਕੇ ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜੂਗੀ। ਅਸੀਂ ਜੇਕਰ ਤੁਸੀਂ ਕਿਸੇ ਹੋਰ ਐਪ 'ਚ ਬਣਾਉਂਦੇ ਹੋ ਤਾਂ ਉਹਦੇ 'ਚ ਵੀ ਸੇਮ ਪ੍ਰੋਸੈਸ ਹੀ ਰਹੂਗਾ, ਉਹਦੇ 'ਚ ਵੀ ਤੁਸੀਂ ਇਸੇ ਤਰ੍ਹਾਂ ਇਹਨੂੰ ਸੇਵ ਕਰ ਸਕਦੇ ਹੋ। ਹਾਂਜੀ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਆ ਕਰੋ ਅਤੇ ਸ਼ੇਅਰ ਕਰਨਾ ਵੀ ਨਾ ਭੁੱਲਿਆ ਕਰੋ। ਜੇਕਰ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇਸ ਤਰ੍ਹਾਂ ਦੀ ਜਾਣਕਾਰੀ ਯੂਟਿਊਬ ਨਾਲ ਜੁੜੀ ਹੋਈ ਆਪਾਂ ਹਰ ਨਵੀਂ ਵੀਡੀਓ ਦੇ ਵਿੱਚ ਦਿੰਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਉੱਪਰ। ਤਾਂ ਇਸੇ ਤਰ੍ਹਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।